Good evening to all, Sat Sri Akal. Hope you all subscribe our channel Vlog Vlogs. Now we are here to describe to you a new business named as logo designing, which is a freelancing business. And ਤੁਹਾਨੂੰ ਸਾਰਿਆਂ ਨੂੰ ਇਹ ਲੋਗੋ ਡਿਜ਼ਾਈਨਿੰਗ ਬਾਰੇ ਪਤਾ ਹੀ ਹੋਊਗਾ। ਫ੍ਰੀਲੈਂਸਿੰਗ ਬਿਜ਼ਨਸ ਆ, ਜਿਨ੍ਹਾਂ ਨੂੰ ਨਹੀਂ ਪਤਾ ਇੱਕ ਮੈਂ ਫ੍ਰੀਲੈਂਸਿੰਗ ਦੀ ਡੈਫੀਨੇਸ਼ਨ ਦੱਸ ਦਿੰਦਾ। ਕੋਈ ਵੱਡੀਆਂ ਕੰਪਨੀਆਂ ਜਾਂ ਇੰਟਰਨੈਸ਼ਨਲ ਵਰਲਡ ਵਾਈਡ ਕੰਪਨੀਆਂ ਉਹ ਤੁਹਾਤੋਂ ਇੱਕ ਕੰਮ ਲੈ ਰਹੀਆਂ ਨੇ, ਚਾਹੇ ਉਹ ਕੰਮ ਹੋਵੇ ਟ੍ਰਾਂਜੈਕਸ਼ਨ ਦਾ, ਚਾਹੇ ਉਹ ਟ੍ਰਾਂਸਲੇਸ਼ਨ ਹੋਵੇ ਕੋਈ ਲੈਂਗੁਏਜ ਦੀ, ਚਾਹੇ ਉਹ ਲੋਗੋ ਡਿਜ਼ਾਈਨਿੰਗ ਹੋਵੇ, ਚਾਹੇ ਉਹ ਡਾਟਾ ਐਂਟਰੀਜ਼ ਦਾ, ਜਾਂ ਬਹੁਤ ਸਾਰੇ ਇਹਦੇ ਕੰਮ ਨੇ। ਤੇ ਇਹਦੀਆਂ ਵੈਬਸਾਈਟ ਨੇ, ਇੱਕ ਤਾਂ freelancer.com, ਦੂਜੀ fiverr, ਤੀਜੀ ਜਿਹੜੀ ਲੋਗੋ ਡਿਜ਼ਾਈਨਿੰਗ ਵਾਸਤੇ ਆ designcrowd ਤੇ 99design.com। ਇਹ ਵੈਬਸਾਈਟਸ ਨੇ ਜਿਹਦੇ ਉੱਤੇ ਤੁਸੀਂ ਅਗਰ ਰਜਿਸਟਰਡ ਕਰਕੇ ਆਪਣਾ ਬਿਜ਼ਨਸ ਤਿਆਰ ਕਰ ਸਕਦੇ ਹੋ। ਆਪਣੀ ਇਨਕਮ, ਮੰਥਲੀ ਇਨਕਮ ਇੱਕ ਤੁਸੀਂ ਆਪਦੀ ਪੱਕੀ ਕਰ ਸਕਦੇ ਹੋ, ਚਾਹੇ ਉਹ ਸਟੂਡੈਂਟ ਆ ਚਾਹੇ ਕੋਈ ਵੀ ਆ ਜਿਹੜਾ ਥੋੜੀ ਬਹੁਤੀ ਵੀ ਇੰਟੈਲੀਜੈਂਸ ਰੱਖਦਾ ਵਾ ਜਾਂ ਨਹੀਂ ਵੀ ਰੱਖਦਾ, ਉਹ ਵੀ ਇਹਨੂੰ ਥੋੜਾ ਸਿੱਖ ਕੇ ਕਰ ਸਕਦਾ ਇਹਦੇ ਚ। ਸੋ ਲੋਗੋ ਡਿਜ਼ਾਈਨਿੰਗ ਤੁਹਾਨੂੰ ਮੈਂ ਇੱਕ ਪੁਆਇੰਟਸ ਲਿਖਿਆ, ਮੈਂ ਅਸੀਂ ਉਰੇ ਫ੍ਰੀ ਬੈਠੇ ਸੀਗੇ ਹਜੇ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਗੱਲਬਾਤ। ਤੇ ਫ੍ਰੀਲੈਂਸਿੰਗ ਚ ਹਜ਼ਾਰਾਂ ਨੌਕਰੀਆਂ ਨੇ ਤੇ ਤੁਸੀਂ ਕੀ ਚੂਜ਼ ਕਰਨਾ ਆਪਣੀ ਕੈਪੇਬਿਲਿਟੀ ਦੇ ਅਨੁਸਾਰ। ਤੁਸੀਂ ਇੱਕ ਕੋਈ ਆਪਦਾ ਜਿਹੜਾ ਫਿਕਸ ਉੱਥੇ ਚਾਹੇ ਲੋਗੋ ਡਿਜ਼ਾਈਨਿੰਗ ਹੈ ਕੁਝ ਵੀ ਆ, ਉਹ ਤੁਸੀਂ ਇੱਕ ਆਪਦਾ ਚੂਜ਼ ਕਰ ਲੈਣਾ। ਤੇ ਇਹਦੇ ਚ ਲੋਗੋ ਤੁਹਾਨੂੰ ਅਸੀਂ ਆਪਦਾ ਐਕਸਪੀਰੀਅੰਸ ਆ, ਅਸੀਂ ਇੱਕ ਬੁੱਕਸ ਪੜ੍ਹੀਆਂ ਬਹੁਤ ਇਹਦੇ ਉੱਤੇ ਲੋਗੋ ਡਿਜ਼ਾਈਨਿੰਗ ਬਾਰੇ, ਲੋਕ ਤਾਂ ਚਲੋ ਇੰਨੀ ਨਹੀਂ, ਤਾਂ ਹੀ ਤੁਹਾਨੂੰ ਅਸੀਂ ਆਪਦਾ ਐਕਸਪੀਰੀਅੰਸ ਦੱਸਣ ਲੱਗੇ ਆ। ਸਰਚ ਕੀਤੀ ਹੈ, ਇੰਟਰਨੈਟ ਤੋਂ ਵੀ ਸਰਚ ਕੀਤੀ ਹੈ, ਤੁਹਾਨੂੰ ਗ੍ਰਾਫਿਕ ਡਿਜ਼ਾਈਨਿੰਗ ਬਾਰੇ ਵੀ ਤੇ ਹਾਈ ਐਂਡ 3D ਐਨੀਮੇਸ਼ਨ ਬਾਰੇ ਵੀ ਦੱਸਾਂਗੇ ਸਾਰਾ ਕੁਝ। ਲੋਗੋ ਡਿਜ਼ਾਈਨਿੰਗ ਚ ਪਹਿਲਾ ਜਿਹੜਾ ਪ੍ਰੋਸੀਜਰ ਆ ਵੀ ਤੁਸੀਂ ਕਿਵੇਂ ਰਜਿਸਟਰ ਕਰ ਸਕਦੇ ਹੋ। ਪਹਿਲਾਂ ਤੁਸੀਂ ਫੋਰ ਐਗਜ਼ਾਮਪਲ 99design.com ਤੇ ਜਾਓ, ਤਾਂ ਗੂਗਲ ਜਾਂ ਫੇਸਬੁੱਕ ਨਾਲ ਉਹਨੂੰ ਰਜਿਸਟਰ ਕਰੋ, ਆਪਣੇ ਅਕਾਊਂਟ ਨੂੰ ਲਿੰਕ ਕਰੋ ਤੇ ਉਹਦੇ ਚ ਸਾਰਾ ਕੁਝ ਆਪਦਾ ਜਿਹੜਾ ਡਿਟੇਲ ਆ ਭਰੋ। ਡਿਟੇਲ ਭਰਨ ਤੋਂ ਬਾਅਦ ਜਿਹੜਾ ਐਂਡ ਵਾਲਾ ਆਪਸ਼ਨ ਹੁੰਦਾ ਪੋਰਟਫੋਲੀਓ, ਜਿਹਦੇ ਚ ਆਪਾਂ ਸਾਰੇ ਜਣੇ ਸਟਕ ਹੋ ਜਾਂਦੇ ਜਾ ਕੇ। ਪੋਰਟਫੋਲੀਓ 'ਚ ਤੁਹਾਨੂੰ 4-5 ਆਪਣੇ ਕੰਮ ਦੇ ਸੈਂਪਲ ਦੇਣੇ ਪੈਂਦੇ ਨੇ। ਉਹ ਸੈਂਪਲਾਂ ਨਾਲ ਤੁਹਾਨੂੰ ਜੱਜ ਕੀਤਾ ਜਾਂਦਾ ਵੀ ਤੁਸੀਂ ਕੈਪੇਬਲ ਹੋ ਇਹ ਕੰਮ ਦੀ ਜਾਂ ਨਹੀਂ। ਅੱਜ ਕੱਲ ਪਹਿਲਾਂ ਵਾਂਗੂ ਨਹੀਂ ਹੈਗਾ, ਜਿਵੇਂ ਬਹੁਤ ਯੂਟਿਊਬਰਸ ਮੈਂ ਸੁਣਦਾ ਹੁੰਦਾ, ਇਹਨਾਂ ਤੁਹਾਨੂੰ ਇੱਕ ਭੜਕਾਉਂਦੇ ਨੇ ਉਹ ਵੀ ਤੁਸੀਂ ਰਜਿਸਟਰ ਕਰੋ, ਤੁਹਾਨੂੰ 5 ਮਿੰਟ ਚ ਲੋਗੋ ਬਣਾਓ ਤੇ ਤੁਹਾਨੂੰ $100 $200 ਚ ਸਿੱਧਾ ਇਨਕਮ ਇੱਕ ਲੋਗੋ ਦੀ ਆਉਣ ਲੱਗ ਗਈ। ਬਿਲਕੁਲ ਝੂਠ ਆ ਇਹ। ਅਸੀਂ ਆਪਦੇ ਐਕਸਪੀਰੀਅੰਸ ਨਾਲ, ਜੋ ਕਿ ਬਹੁਤ ਚਿਰ ਤੋਂ ਮੈਂ ਇਹ ਕੰਮ ਚ ਲੱਗਿਆ ਤੇ ਅਸੀਂ ਬਹੁਤ ਹੀ ਇਹਦੇ ਚ ਪੈਸੇ ਕਮਾਏ ਨੇ। ਇਹ ਬਿਜ਼ਨਸ ਲੋਗੋ ਜਿਹਦੇ ਤੁਸੀਂ ਪੋਰਟਫੋਲੀਓ ਤਿਆਰ ਕਰਨਾ, ਤਾਂ ਤੁਸੀਂ ਖਾਸ ਧਿਆਨ ਰੱਖਣਾ ਆਪਣੀ ਕੁਆਲਿਟੀ ਦੇ ਉੱਤੇ। ਜਿਹੜੀ ਲੋਗੋ ਦੀ ਕੁਆਲਿਟੀ ਆ, ਇਟ ਸ਼ੁੱਡ ਬੀ ਗੁੱਡ, ਬਿਕੋਜ਼ ਅੱਜ ਦੇ ਟਾਈਮ 'ਚ ਜਿਹੜੀ ਕੁਆਲਿਟੀ ਆ ਉਹ ਤੁਹਾਡਾ ਕੁਆਲਿਟੀ ਦੇ ਹਿਸਾਬ ਨਾਲ ਤੁਹਾਡਾ ਜਿਹੜਾ ਚੈਨਲ ਆ ਉਹ ਵੈਰੀਫਾਈਡ ਕਰਦੇ ਨੇ। ਤੁਸੀਂ 5 ਸੈਂਪਲ ਤੋਂ 7 ਤੋਂ 20 ਦਿਓ, ਇਹ ਬਿਲਕੁਲ ਮੈਟਰ ਨਹੀਂ ਕਰਦਾ। ਤੁਸੀਂ ਚਾਹੇ 2 ਸੈਂਪਲ ਦਿਓ, ਪਰ ਉਹ ਕੁਆਲਿਟੀ ਵਾਲੇ ਦਿਓ ਤਾਂ ਉਹ ਤੁਹਾਡਾ ਚੈਨਲ ਵੈਰੀਫਾਈਡ ਕਰ ਲੈਂਦੇ, ਤੁਹਾਡਾ ਅਕਾਊਂਟ ਵੈਰੀਫਾਈਡ ਕਰ ਦਿੰਦੇ ਨੇ। ਕਿਵੇਂ ਵੈਰੀਫਾਈਡ ਹੋਣਾ, ਇਹਦਾ ਪ੍ਰੋਸੈਸ ਕੀ ਆ, ਤੁਹਾਨੂੰ ਬਹੁਤ ਹੀ ਜ਼ਰੂਰੀ ਹੈ ਇਹ ਵੀ ਤੁਹਾਨੂੰ ਫੋਟੋਸ਼ਾਪ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਕਿਉਂਕਿ ਨਾਰਮਲ 99% ਲੋਕ ਕੀ ਕਰਦੇ ਨੇ, ਉਹ ਗੂਗਲ ਤੋਂ ਸੌਖਾ ਤਰੀਕਾ ਲੱਭਦੇ ਨੇ, ਹਾਊ ਟੂ ਮੇਕ ਲੋਗੋਸ, ਉਹ ਟਾਈਪ ਕਰਦੇ ਨੇ ਤਾਂ ਉੱਥੇ ਫ੍ਰੀ ਆਨਲਾਈਨ ਲੋਗੋਸ ਦੀਆਂ ਬਹੁਤ ਸਾਰੀਆਂ ਇੱਕ ਸਾਈਟਸ ਆ ਜਾਂਦੀਆਂ ਨੇ। ਉੱਥੋਂ ਲੋਗੋ ਬਣਾਉਂਦੇ ਨੇ, ਕਾਪੀ ਕਰਦੇ ਨੇ ਤੇ ਉੱਥੇ ਪੋਰਟਫੋਲੀਓ 'ਚ ਪੇਸਟ ਕਰ ਦਿੰਦੇ ਨੇ, ਜੋ ਕਿ ਉਹ ਰਿਜੈਕਟ ਕਰਦੇ ਨੇ। 101% ਉਹ ਰਿਜੈਕਟ ਕਰਦੇ ਨੇ ਕਿਉਂਕਿ ਉਹਦੀ ਬਿਲਕੁਲ ਕੁਆਲਿਟੀ ਨਹੀਂ ਹੁੰਦੀ। ਤੁਸੀਂ ਇੱਕ ਛੋਟਾ ਜਿਹਾ ਕੋਰਸ ਲਓ, ਤੁਹਾਨੂੰ ਅਸੀਂ ਡਿਸਕ੍ਰਿਪਸ਼ਨ 'ਚ ਦਵਾਂਗੇ ਕੋਰਸ, ਤੇ ਅਸੀਂ ਇੱਕ ਬਹੁਤ ਆਪਦਾ ਸਰਚ ਕਰਕੇ ਕੋਰਸ ਤੁਹਾਨੂੰ ਦੇ ਰਹੇ ਹਾਂ, ਆਪਦੇ ਤਜਰਬੇ ਨਾਲ ਤੁਹਾਨੂੰ ਕੋਰਸ ਰਿਕਮੈਂਡ ਕਰ ਰਹੇ ਹਾਂ ਤੇ ਤੁਸੀਂ ਜ਼ਰੂਰ ਉਹ ਫੋਲੋ ਕਰਿਓ। ਤੇ ਉਹ ਕੋਰਸ ਤੁਸੀਂ ਪੜ੍ਹ ਕੇ ਤੁਸੀਂ 500-400 ਜਿੰਨੇ ਕੁ ਦਾ ਵੀ ਕੋਰਸ ਹੋਇਆ ਉਹ, ਤੇ ਜੇ ਤੁਹਾਡੇ ਕੋਲ ਆਪਦੇ ਕੋਲ ਵੀ ਆਨਲਾਈਨ ਤੁਸੀਂ ਕੋਈ ਆਪਦਾ ਜਾਣਕਾਰੀ ਲੈ ਸਕਦੇ ਹੋ ਤਾਂ ਇਹ ਵੈਲ ਐਂਡ ਗੁੱਡ ਆ। ਉਹ ਕੋਰਸ ਪੜ੍ਹ ਕੇ ਤੁਸੀਂ ਫੋਟੋਸ਼ਾਪ ਦੀ ਜਾਣਕਾਰੀ ਲਿਓ, ਫੋਟੋਸ਼ਾਪ ਤੇ ਲੋਗੋ ਬਣਾਉਣੇ, ਰੈਜ਼ੋਲੂਸ਼ਨ ਗੁੱਡ ਕੁਆਲਿਟੀ 'ਚ ਬਣਾਉਣਾ ਸਿੱਖੋ। ਉਸ ਤੋਂ ਬਾਅਦ ਤੁਸੀਂ ਇਹ ਲਰਨਿੰਗ ਕਰਕੇ ਤੁਸੀਂ ਉਹਨਾਂ ਨੂੰ ਦਿਓ, ਆਪਦਾ ਕੰਮ ਦਿਓ ਤੇ ਤੁਸੀਂ ਵੀ ਕੌਨਫੀਡੈਂਸ ਹੋਵੋਗੇ, ਬਿਕੋਜ਼ ਤੁਹਾਨੂੰ ਕੰਮ ਆ ਗਿਆ ਤੁਹਾਨੂੰ ਇੱਕ ਤਾਂ ਇਹ। ਕਿਉਂਕਿ ਪੈਸੇ ਕਮਾਉਣੇ ਜਿਹੜਾ ਵੀ ਫਰਾਡ ਆ ਇਹ ਸੌਖੇ ਨਹੀਂ ਹੁੰਦੇ, ਤੁਹਾਡੇ ਕੋਲ ਸਕਿੱਲ ਹੋਣੀ ਬਹੁਤ ਜ਼ਰੂਰੀ ਹੈ। ਸਕਿੱਲ ਹੋਣ ਤੋਂ ਪਹਿਲਾਂ ਤੁਹਾਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਤੁਸੀਂ ਜੇ ਆਪਦਾ ਉਸ ਤੋਂ ਬਾਅਦ ਤੁਸੀਂ ਅਪਲੋਡ ਕਰੋਗੇ ਸੈਂਪਲ, ਤਾਂ ਉਹ 101% ਸਿਲੈਕਟ ਹੋਊਗਾ, ਇਹ ਸਾਡੀ ਗਾਰੰਟੀ ਹੈ। ਦੂਜੀ ਚੀਜ਼, ਜੇ ਕਿਸੇ ਨੂੰ ਕੋਈ ਵੀ ਡਾਊਟ ਆ ਇਸ ਦੇ ਉੱਤੇ, ਇਹ ਬਿਜ਼ਨਸ ਬਾਰੇ ਜਾਂ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦਾ, ਤਾਂ ਸਾਨੂੰ ਕੰਟੈਕਟ ਕਰ ਸਕਦਾ। ਤੁਸੀਂ ਕਮੈਂਟ 'ਚ ਆਪਦੀ ਪ੍ਰੋਬਲਮ ਲਿਖੋ ਤੇ ਅਸੀਂ ਉਹਨੂੰ ਨੰਬਰ ਪ੍ਰੋਵਾਈਡ ਕਰਾਂਗੇ। ਤੇ ਐਂਡ 'ਚ ਮੈਂ ਇਹ ਕਹਿਣਾ ਚਾਹੂੰਗਾ ਵੀ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਜੌਬਸ ਨੇ ਜਿਹੜੀਆਂ ਤੁਹਾਨੂੰ ਨਹੀਂ ਪਤਾ, ਤੇ ਹੋਰ ਵੀਡੀਓਜ਼ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ ਹਿਡਨ ਵੈਬਸਾਈਟਸ ਨੇ ਜਿਹੜੀਆਂ ਬਿਜ਼ਨਸ ਪ੍ਰੋਵਾਈਡ ਕਰਦੀਆਂ ਨੇ ਤੁਹਾਨੂੰ। ਤੁਸੀਂ ਖਰੀਦ ਵੀ ਸਕਦੇ ਹੋ ਬਿਜ਼ਨਸ ਆਈਡੀਆਜ਼ ਤੇ ਤੁਸੀਂ ਵੇਚ ਵੀ ਸਕਦੇ ਹੋ। ਇਹ ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਸਾਡੇ ਨਾਲ ਬਣੇ ਰਹੋ। ਵਲੌਗਸ ਬਾਕਸ ਨਵਾਂ ਚੈਨਲ ਆ, ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।